सज्जन मेरा एक तुम करता पुरख सुजा करता पुरख सुजा सज्जन मेरा पुरख सुजान करता पुरख सुजान मैं हर हर नाम विसाह हर हर नाम विसाह गुर गुरे ते अमृत अगम हों सतगुरु वे बिकसिया हर नाम में लगा प्यार हों सतगुरु वे हर नाम में लगा प्यार कृपा करके मिले पाया मुख द्वार सतगुर बीर ही नाम का जे मिले ता तन मन दे सतगुर पीर ही नाम का जे मिले ता तन मन दे जे पूरब होवे लिखिया जे पूरब होवे लिखिया ता अमृत सहज पिए ता अमृत सहज पिए सज्जन मेरा एक तुम करता पुरख सुजान करता पुरख
ਸੁਜਾ ਸੱਜਣ ਮੇਰਾ ਇੱਕ ਕਰਤਾ ਪੁਰਖ ਸੁਜਾ ਚਾਹ
सतगुर सागर गुण नाम का मैं बिस देखण का देखे मर जाऊं बिन देखे मर जाऊं ज्यों मछली विण पानी रहे ना किते उपाए क्यों मछली बिन पानी रहे ना किते उपाए बिन हर नाम में मर जावे बिन हर नाम में मर जावे सज्जन मेरा एक तू करता पुरख सुजा पुरख सुजा सज्जन मेरा एक करता पुरख सुजा करता मैं सतगुर सेती पिरहड़ी क्यों गुर बिन जीवा मां मैं सतगुर सेती पिरहड़ी रहा
हर हर नाम रतन है गुरु तुठा देवे माए हर हर ना रतन है
ਕਿਹਾ ਸਮਾਈ ਸਤ ਮਹਿ ਰਹਿਆ ਸਮਾਵੀ ਰਾਮ ਸੱਜਣ
ਹਰ ਇੱਕੋ ਮੇਰਾ ਸੱਜਣ ਹਰ ਇੱਕ ਸੈ ਨਾਲ ਮੈਂ ਸੰਗ ਕਰਤਾ ਪੁਰਖ ਸੁਜਾ
ਪਹਿਲਾ ਹਰ ਇੱਕ ਸੈਨਾ ਮੈਂ ਉਸ ਤੇ ਹਰ ਇੱਕ ਸੈਨਾ ਮੈਂ ਉਸ ਤੇ ਉਹ ਮੈਲਾ ਕਰਨ ਜਾਣੈ ਬਿਰਥਾ ਜੀ ਕੀ ਜਾਣੈ ਬਿਰਥਾ ਜੀ ਕੀ ਕਦੇ ਨਾ ਮੁੜੈ ਰੰਗ ਕਦੇ ਨਾ ਮੁੜੈ ਰੰਗ ਕਦੇ ਮੂੜੇ ਰੰਗ ਹਰ ਇੱਕ ਕੋ ਮੇਰਾ ਸੱਜਣ ਹਰ ਇੱਕ ਕੋ ਮੇਰਾ ਸੱਜਣ ਹਰ ਇੱਕ ਨਾਲ ਮੈਂ ਸੰਗ ਹਰ ਇੱਕ ਸੈ ਹਰ ਇੱਕ ਮੇਰਾ ਸੱਜਣ ਹਰ ਇੱਕ ਮੇਰਾ ਹਰ ਕੋ ਮੇਰਾ ਮਸਲ ਕੀ ਹਰ ਇੱਕ ਸੈਨਾ ਮੈਂ ਮਸਲ ਕੀ ਹਰ ਇੱਕ ਮੇਰਾ ਮਸਲ ਕੀ ਪੜਨ ਪੜਨ ਸਮਰਥ ਹਰ ਇੱਕ ਮੇਰਾ ਹਰ ਇੱਕ ਮੇਰਾ ਦਾਤਾਰ ਹੈ
मैं टेक है Hi.
ਨਾ ਸ਼ੰਕਾ ਪ੍ਰਾਣ ਸਖਾਈ ਸਤ
ਨਾਲ ਚੱਲੈ ਮੇਰਾ ਪ੍ਰਾਣ ਸਖਾ ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ ਕੋਈ ਆਣ ਮਿਲਾਵੇ ਮੇਰੇ ਪ੍ਰਾਣ ਜਿਵਾਇਆ ਹਰ ਹਰ ਸੱਜਣ ਮੇਰਾ ਸਤਿਗੁਰ ਮਿੱਤਰ ਮੇਰਾ ਬਾਲ ਸਖਾਈ ਸਤਿਗੁਰ ਮਿੱਤਰ ਮੇਰਾ ਬਾਲ ਸਖਾਈ ਦੇਖੇ ਮੇਰੀ ਮਾਂ ਰਹਿਣ ਸਕਾਂ ਦੇਖੇ ਮੇਰੀ ਮਾਂ ਹਰ ਦਿਓ ਕਿਰਪਾ ਕਰੋ ਨਾਨਕ ਹਰੇ ਧੰਨ।
ਮੇਰਾ ਮੇਰਾ
ਸਤਿਗੁਰੂ ਕੀਤ ਮਿਲਾਇਆ ਮੈਂ ਸਦਾ ਸਦਾ ਤੇਰਾ ਤਾ ਸੱਜਣ ਮੇਰਾ ਏਕ ਤੂੰ ਕਰਤਾ ਪੁਰਖ ਸੁਜਾਨ ਗੁਰੂ ਰੂਪ ਸਾਧ ਸੰਗ ਅੱਜ ਦੇ ਪਾਵਨ ਸਬਜੈਕਟ ਜੋ ਹਨ ਜੋ ਦੱਸ ਰਹੇ ਪਿੱਛੇ ਦੋ ਤਿੰਨ ਕੀਰਤਨ ਕਰਕੇ ਗਏ ਨੇ ਅੱਜ ਇਹ ਸਾਰੇ ਕੀਰਤਨਾਂ ਦਾ ਸਬਜੈਕਟ ਦਾ ਸਤਿਗੁਰ ਜੀ ਅੱਜ ਨਿਚੋੜ ਇਸ ਦੇ ਸਬਜੈਕਟ ਦੇ ਵਿੱਚ ਕੱਢ ਰਹੇ ਨੇ ਪਹਿਲਾਂ ਆਪ ਜੀ ਨੂੰ ਯਾਦ ਹੋਏਗਾ ਸਬਜੈਕਟ ਜਦੋਂ ਇਹ ਸਟਾਰਟ ਹੋਈ ਲੜੀ ਪਹਿਲਾਂ ਸਤਿਗੁਰ ਜੀ ਨੇ ਬਖਸ਼ਿਸ਼ ਕੀਤਾ ਸੀ ਸੱਜਣ ਮੇਰਾ ਸੱਜਣ ਤੂੰ ਹੈ ਸਹਿਣ ਤੂੰ ਮੈਂ ਤੁਝ ਉੱਪਰ ਬਹੁਮਾਣੀ ਅੱਜ ਕਹਿ ਰਹੇ ਸੱਜਣ ਮੇਰਾ ਏਕ ਤੂੰ ਗੁਰੂ ਪਿਆਰਿਓ ਇਹ ਸਾਰੇ ਸ਼ਬਦਾਂ ਨੂੰ ਸਾਹਮਣੇ ਰੱਖੀਏ ਤੇ ਦੂਸਰੇ ਸ਼ਬਦ ਦੇ ਅੰਦਰ ਅੱਜ ਸਤਿਗੁਰੂ ਜੀ ਨੇ ਬੜੇ ਗੁੱਝੇ ਭੇਦ ਖੋਲ੍ਹੇ ਉਹ ਸੱਜਣ ਹੈ ਮਾਣ ਕੀਤਾ ਆਪਣੇ ਸੱਜਣ ਤੇ ਹੱਕ ਹੈ ਸਾਡਾ ਮਾਣ ਦਾ ਇੱਕ ਬੱਚਾ ਆਪਣੇ ਪਿਓ ਤੇ ਨਹੀਂ ਮਾਣ ਕਰੇਗਾ ਕਿਸ ਤੇ ਮਾਣ ਕਰੇਗਾ ਅੱਜ ਸਾਰੇ ਸਬਜੈਕਟ ਜਿਤਨੇ ਵੀ ਇਹ ਸ਼ਬਦ ਚੱਲੇ ਨੇ ਚੌਥੇ ਗੁਰਦੇਵ ਦੇ ਗੁਰੂ ਰਾਮਦਾਸ ਇੰਤਹਾ ਸੱਜਣ ਮੇਰਾ ਇੱਕ ਦੂਸਰੇ ਸ਼ਬਦ ਤੇ ਆ ਕੇ ਨਾ ਭੇਦ ਖੋਲਦੇ ਨੇ ਕਿਹੜਾ ਕਹਿੰਦੇ ਮਾਣ ਕਰਨਾ ਹੀ ਨਾ ਪਹਿਲਾਂ ਮਾਣ ਕਰਨ ਤੋਂ ਪਹਿਲਾਂ ਉਸ ਦੀਆਂ ਵਿਸ਼ੇਸ਼ਤਾਵਾਂ ਸੁਣ ਲੈ
ਤੇ ਤੂੰ ਆਪਣੀ ਵੀ ਇੱਕ ਜੂਰੀਡਿਕਸ਼ਨ ਬਣਾ ਕੇ ਵੀ ਤੇਰਾ ਉਸ ਤੋਂ ਮਾਣ ਹੋਣ ਤੋਂ ਪਹਿਲਾਂ ਤੇਰੇ ਕੀ ਕਰਮ ਹੈ। ਕਹਿੰਦੇ ਨੇ ਗੱਲ ਸੁਣ ਗੁਰੂ ਪਿਆਰੇ, ਇੱਕ ਬੇਨਤੀ ਕਰਾਂ। ਅੱਜ ਗੁਰਦੇਵ ਨੇ ਦੂਸਰੇ ਸ਼ਬਦ ਤੇ ਜਦੋਂ ਪਹੁੰਚੇ ਨਾ, ਕਹਿੰਦੇ ਨੇ ਮਾਣ ਕਿਸ ਤੇ ਕਰਦਾ ਪਹਿਲਾਂ ਦੱਸ। ਕਿਸੇ ਸੜਕ ਤੇ ਤੁਰਦੇ ਹੋਏ ਬੰਦੇ ਦੇ ਉੱਤੇ ਮਾਣ ਨਹੀਂ ਕੀਤਾ ਜਾ ਸਕਦਾ। ਇੱਕ ਮਿੰਟ ਬੰਦ ਕਰਾ ਦੇਣਾ। ਸੜਕ ਦੇ ਉੱਤੇ ਕੋਈ ਬੰਦਾ ਤੁਰ ਕੇ ਜਾ ਰਿਹਾ ਹੋਵੇ, ਉਸ ਤੇ ਕੋਈ ਮਾਣ ਕਰ ਸਕਦਾ? ਨਹੀਂ ਕਰ ਸਕਦਾ। ਕਈ ਵਾਰ ਐਸਾ ਵੀ ਆਉਂਦਾ ਆਪਣੀ ਸਕੀ ਭੈਣ ਦੇ ਉੱਤੇ ਮਾਣ ਨਹੀਂ ਕਰ ਸਕਦਾ, ਸਕੇ ਭਰਾ ਤੇ ਮਾਣ ਨਹੀਂ ਕਰ ਸਕਦਾ, ਮਾਂ ਪਿਓ ਤੇ ਵੀ। ਕਈ ਵਾਰ ਐਸਾ ਘਰ ਦੇ ਸਰਕਮਸਟਾਂਸਿਸ ਐਸੇ ਹੁੰਦੇ ਨੇ ਮਾਣ ਨਹੀਂ ਕਰ ਸਕਦਾ। ਅੱਜ ਦੇ ਗੁਰਦੇਵ ਦੇ ਸਤਿਗੁਰ ਇੱਕ ਗੁੱਜਾ ਭੇਦ ਖੋਲ ਕੇ ਕਹਿੰਦੇ ਸਭ ਤੋਂ ਜ਼ਿਆਦਾ ਅਗਰ ਕਿਸੇ ਤੇ ਮਾਣ ਕੀਤਾ ਜਾ ਸਕਦਾ ਨਾ, ਉਹ ਹੈ ਦੋਸਤ ਮਿੱਤਰ। ਉਸ ਤੇ ਸਭ ਤੇ ਜ਼ਿਆਦਾ ਮਾਣ ਕੀਤਾ ਜਾਂਦਾ, ਉਹ ਹੈ ਦੋਸਤ। ਪਤਾ ਕੀ ਹੁੰਦਾ, ਕਈ ਵਾਰ ਅਸੀਂ ਘਰ ਦੇ ਸਾਰੇ ਜੀਆਂ ਦੇ ਕੋਲੋਂ ਕੋਈ ਚੀਜ਼ ਛੁਪਾ ਲੈਂਦੇ ਹਾਂ, ਆਪਣੇ ਬੱਚਿਆਂ ਕੋਲੋਂ ਛੁਪਾ ਲਈ, ਆਪਣੀ ਮਾਂ ਕੋਲੋਂ ਛੁਪਾ ਲਈ, ਆਪਣੇ ਪਿਓ ਕੋਲੋਂ ਛੁਪਾ ਲਈ, ਆਪਣੀ ਭੈਣ ਕੋਲੋਂ ਛੁਪਾ ਲਈ, ਆਪਣੇ ਭਰਾ ਕੋਲੋਂ ਛੁਪਾ ਲਈ। ਕਈ ਵਾਰ ਐਸਾ ਹੁੰਦਾ ਆਪਣੀ ਇਸਤਰੀ ਕੋਲੋਂ ਜਾਂ ਇਸਤਰੀ ਆਪਣੇ ਪਤੀ ਕੋਲੋਂ ਵੀ ਛੁਪਾ ਲੈਂਦੀ, ਪਰ ਆਪਣੇ ਦਿਲ ਦੀ ਗੱਲ ਅਗਰ ਕੋਈ ਬੰਦਾ ਕਿਸੇ ਨਾਲ ਸਾਂਝੀ ਕਰ ਸਕਦਾ ਤਾਂ ਉਹ ਹੈ ਆਪਣਾ ਦੋਸਤ। ਅੱਜ ਗੁਰਦੇਵ ਪਾਤਸ਼ਾਹ ਕਹਿੰਦੇ ਨੇ ਹਰ ਇੱਕ ਸੈ ਨਾਲ ਮੈਂ ਦੋਸਤੀ। ਸਤਿਗੁਰੂ ਜੀ ਮੈਨੂੰ ਪਤਾ ਮੈਂ ਆਪਣੇ ਦਿਲ ਦੀ ਗੱਲ ਕਿਸੇ ਦੇ ਨਾਲ, ਆਪਣੇ ਪਰਿਵਾਰਕ ਬੰਦੇ ਆਪਣੇ ਕਿਸੇ ਨਾਲ ਮੈਂ ਸਾਂਝੀ ਕੀਤੀ, ਆਊਟ ਹੋ ਜਾਣੀ ਤੇ ਹੋ ਸਕਦਾ ਉਹ ਗੱਲ ਕੀਤੀ ਹੋਈ ਫਲੀਭੂਤ ਨਾ ਹੋਵੇ, ਪਰ ਮੈਨੂੰ ਇਤਨਾ ਪਤਾ ਕਿ ਤੂੰ ਇੱਕ ਐਸਾ ਸ੍ਰਿਸ਼ਟੀ ਦੇ ਉੱਤੇ ਹੈ ਜਿਸ ਦੇ ਨਾਲ ਮੈਂ ਆਪਣਾ ਦੁੱਖ ਸੁੱਖ ਸਾਂਝਾ ਕਰਾਂ ਤੇ ਤੂੰ ਉਸਦਾ ਕੋਈ ਹੱਲ ਕੱਢੇਗਾ। ਇਸ ਵਾਸਤੇ ਮੈਂ ਤੈਨੂੰ ਆਪਣਾ ਦੋਸਤ ਬਣਾਇਆ, ਹਰ ਇੱਕੋ ਨਾਲ ਮੈਂ ਦੋਸਤੀ, ਹਰ ਇੱਕ ਸੋ ਇੱਕ ਸੇ ਨਾਲ ਮੈਂ ਰੰਗ ਰੰਗ ਪਿਆਰ। ਮੈਂ ਇੱਕੋ ਇੱਕ ਬੰਦਾ, ਇੱਕੋ ਇੱਕ ਸ਼ਖਸੀਅਤ ਸਤਿਗੁਰੂ ਜੀ ਤੁਸੀਂ ਹੋ ਜਿਸ ਨੂੰ ਮੈਂ ਆਪਣਾ ਦੋਸਤ ਬਣਾ ਕੇ ਮੈਂ ਤੇਰੇ ਨਾਲ ਪਿਆਰ ਕੀਤਾ। ਪਤਾ ਸਤਿਗੁਰ ਜੀ ਕਿਉਂ ਪਿਆਰ ਕੀਤਾ? ਇੱਕ ਮੇਰੇ ਗੱਲ ਵਿੱਚ ਆਈ ਹੈ, ਹਰ ਇੱਕੋ ਮੇਰਾ ਸੱਜਣ, ਹਰ ਇੱਕ ਸੈ ਨਾਲ ਮੈਂ ਸੰਗ। ਬਸ ਮੈਂ ਆਪਣੇ ਮਨ ਦੇ ਵਿੱਚ ਇੱਕ ਗੱਲ ਰੱਖੀ ਏ ਕਿ ਵੀ ਮੈਂ ਅੱਜ ਤੋਂ ਬਾਅਦ ਅਗਰ ਮੈਂ ਕਿਸੇ ਨੂੰ ਆਪਣੇ ਦਿਲ ਦੀ ਗੱਲ ਖੋਲ ਕੇ ਰੱਖ ਸਕਦਾ, ਕਿਉਂਕਿ ਉਹ ਤੂੰ ਕੇਵਲ ਤੂੰ ਹੈ ਜਿਸ ਨੂੰ ਮੈਂ ਆਪਣਾ ਸੱਜਣ ਬਣਾਇਆ, ਦੋਸਤ ਬਣਾਇਆ, ਤੇ ਮੈਂ ਤੈਨੂੰ ਆਪਣੇ ਨਾਲ ਅੰਗ ਸੰਗ ਸਮਝਦਾ। ਗੁਰੂ ਪਿਆਰੇ ਅਗਲੀ ਤੋਂ ਕੋਈ ਸਤਿਗੁਰ ਕਮਾਲ ਕਰ। ਸਤਿਗੁਰ ਕਹਿੰਦੇ ਨੇ ਕਿ ਮੈਂ ਗੱਲ ਕਰਾਂ, ਆਪਣੇ ਹਿਰਦੇ ਦੀ ਗੱਲ ਕਿਸੇ ਨਾਲ ਸਾਂਝੀ ਕਰਾਂ, ਕਿਸ ਨਾਲ ਕਰਾਂ? ਇਸ ਸੰਸਾਰ ਦੇ ਵਿੱਚ ਜਿਤਨੇ ਜੀਵ, ਜਿਤਨੇ ਰਿਸ਼ਤੇ ਨੇ, ਗੁਰਦੇਵ ਕਹਿੰਦੇ ਨੇ ਸਾਰੇ ਕਿਸੇ ਰਿਸ਼ਤੇ ਨਾਲ ਗੱਲ ਕਰੋ ਸਹੀ, ਕਿੱਥੇ ਲੂਪ ਹੋਲ ਆ ਗਿਆ ਤੇ ਉਸਨੇ ਸਾਨੂੰ ਸ਼ਰੇ ਬਾਜ਼ਾਰ ਸਭ
ਸਾਡੀ ਸਾਰੀ ਪੋਲ ਖੋਲ ਦੇਣੀ ਹੈ, ਪਰ ਮੈਨੂੰ ਪਤਾ ਹੈ ਕਿ ਤੁਸੀਂ ਪਰਦੇ ਢੱਕਣ ਵਾਲੇ ਹੋ ਹਰ ਇੱਕ ਸੇ ਨਾਲ। ਮੈਂ ਗੋਸਤੇ ਮੈਂ ਕੋਈ ਚੀਜ਼ ਆਪਣੀ ਡਿਸਕਸ ਕਰਨੀ ਹੈ ਨਾ ਸਤਿਗੁਰੂ ਜੀ, ਤੇ ਮੈਂ ਤੇਰੇ ਕੋਲ ਆ ਕੇ ਕਰਨੀ ਹੈ, ਕਿਉਂਕਿ ਤੂੰ ਹੱਲ ਕੱਢੇਗਾ ਉਸਦਾ। ਹਰ ਇੱਕ ਸੇ ਨਾਲ ਮੈਂ ਗੋਸਤੇ, ਮੋਹ ਮੈਲਾ ਕਰੇ ਨਾ ਭੰਗ। ਉਹ ਮੇਰੇ ਮੂੰਹ ਤੋਂ ਨਿਕਲੀ ਹੋਈ ਚੀਜ਼ ਨੂੰ ਕਦੀ ਕਿਸੇ ਬਾਹਰ ਜਾ ਕੇ ਢੋਂਡੀ ਨਹੀਂ ਪਿੱਟਦਾ, ਪਰ ਉਸ ਪ੍ਰੋਬਲਮ ਨੂੰ ਹੱਲ ਕਰਦਾ। ਅੱਗੇ ਸਤਿਗੁਰੂ ਜੀ ਨੇ ਬਹੁਤ ਦੋ ਤੁਕਾਂ ਦੇ ਕਮਾਲ ਕੀਤੀ। ਸਤਿਗੁਰ ਕਹਿੰਦੇ ਨੇ ਇਹ ਅਵਸਥਾ ਪਤਾ ਕਦੋਂ ਆਉਂਦੀ ਹੈ, ਇੱਕ ਮਨ ਦੇ ਵਿੱਚ ਇੱਕ ਵਿਸ਼ਵਾਸ ਬੈਠਾ। ਦੋ ਤੁਕਾਂ ਪਹਿਲੀਆਂ ਆਈਆਂ, ਹਰ ਇੱਕ ਸੈ ਨਾਲ ਮੈਂ ਗੋਸਤੇ, ਮੋਹ ਮੈਲਾ ਕਰੇ ਨਾ ਭੰਗ। ਅਗਲੀ ਤੁਕ ਆਉਂਦੀ ਹਰ ਇੱਕ ਸੈ ਨਾਲ ਮੈਂ ਗੋਸਤੇ, ਹਰ ਇੱਕ ਸੈ ਨਾਲ ਮੈਂ ਰੰਗ ਜਾਣੇ ਬਿਰਥਾ ਜੀ ਜੀ। ਗੁਰੂ ਪਿਆਰੇ ਇੱਥੇ ਤਾਂ ਕਮਾਲ ਕਰ ਗਏ। ਸਤਿਗੁਰ ਕਹਿੰਦੇ ਨੇ ਕਿ ਜਦੋਂ ਇਹ ਰਿਲੇਸ਼ਨ ਡਿਵੈਲਪ ਹੋ ਗਿਆ ਨਾ, ਇੱਕ ਦੋਸਤ ਦਾ ਆਪਸ ਚ ਯਾਰੀ ਦਾ, ਫਿਰ ਕਹਿੰਦੇ ਨੇ ਕਿ ਵੀ ਮੂੰਹ ਦੇ ਨਾਲ ਕਿਸੇ ਨੂੰ ਐਕਸਪਲੇਨ ਕਰੀਏ ਉਹ ਦੋਸਤੀ ਕਾਇਦੀ ਹੋਈ। ਕਹਿੰਦੇ ਨਹੀਂ, ਉਹ ਇੱਕ ਵਾਰ ਤੂੰ ਉਸਨੂੰ ਦੋਸਤ ਬਣਾ ਕੇ ਦੇਖ, ਉਹ ਹੋਏਗਾ ਪਤਾ ਕਿ ਜਾਣੇ ਬਿਰਥਾ ਜੀ ਕੀ। ਆਪਣੇ ਦੋਸਤ ਬਣਾਉਣ ਵਾਲਿਆ, ਉਸਨੂੰ ਆਪਣੇ ਮਿੱਤਰ ਬਣਾਉਣ ਵਾਲਿਆ, ਤੈਨੂੰ ਮੂੰਹ ਚ ਤੈਨੂੰ ਬੋਲਣ ਦੀ ਜ਼ਰੂਰਤ ਹੀ ਨਹੀਂ ਪਏਗੀ। ਤੈਨੂੰ ਗਰੰਟੀ ਦੇਣਾ ਜਾਣੇ ਬਿਰਥਾ ਜੀ ਕੀ, ਕਦੇ ਨਾ ਮੋੜੇ ਰੰਗ। ਹਰ ਇੱਕੋ ਮੇਰਾ ਮਸਲਤੀ, ਭੰਨਣ ਘੜਨ ਸਮਰੱਥ। ਇਤਨੀ ਉਸਦੀ ਪਾਵਰ ਹੈ ਭੰਨਣ ਘੜਨ, ਉਹ ਕਿਸੇ ਨੂੰ ਮਿੰਟ ਦੇ ਵਿੱਚ ਬਣਾ ਸਕਦਾ, ਮਿੰਟ ਦੇ ਵਿੱਚ ਫਨਾ ਕਰ ਸਕਦਾ। ਅਗਲੀ ਦੋ ਤੁਕਾਂ ਸਤਿਗੁਰ ਨੇ ਅੱਜ ਸਾਡੀ ਝੋਲੀ ਚ ਪਾ ਕੇ ਗਏ। ਕਹਿੰਦੇ ਨੇ ਗੁਰੂ ਕੇ ਮਾਣ ਕਰਨ ਵਾਲਿਓ, ਮਾਣ ਕਰਨ ਤੋਂ ਪਹਿਲਾਂ ਫਾਊਂਡੇਸ਼ਨ ਤਿਆਰ ਕਰਨਾ। ਜੇ ਇਹ ਫਾਊਂਡੇਸ਼ਨ ਨਾ ਹੋਈ, ਉੱਪਰ ਤੁਹਾਡਾ ਦੋਸਤੀ ਦਾ ਬਣਿਆ ਹੋਇਆ ਮਹਿਲ ਢਹਿ ਢੇਰੀ ਹੋ ਜਾਏਗਾ। ਸਤਿਗੁਰੂ ਜੀ ਉਹ ਕਿਹੜੀ ਨੇ ਫਾਊਂਡੇਸ਼ਨ? ਕਹਿੰਦੇ ਨੇ ਹਰ ਇੱਕੋ ਮੇਰਾ ਦਾਤਾਰ ਹੈ। ਇਹ ਆਪਣੇ ਮਨ ਦੇ ਵਿੱਚ ਵਿਸ਼ਵਾਸ ਬਿਠਾ ਕਿ ਮੈਂ ਮੰਗਣਾ ਤੇ ਕੇਵਲ ਉਸ ਕੋਲੋਂ ਮੰਗਣਾ। ਹਰ ਇੱਕੋ ਮੇਰਾ ਦਾਤਾਰ ਹੈ, ਜੋ ਸਿਰ ਦਾਤਿਆਂ ਜਗ ਹੱਥ। ਗੁਰੂ ਪਿਆਰੇ ਪਤਾ ਕੀ ਹੁੰਦਾ, ਜਦੋਂ ਥੋੜੀ ਜਿਹੀ ਵੀ ਵਿਪਤਾ ਆ ਜਾਏ ਨਾ, ਅਸੀਂ ਵੈਸੇ ਦਮਗਜੇ ਮਾਰਦੇ ਹਾਂ ਕਿ ਸਤਿਗੁਰੂ ਜੀ ਤੁਹਾਡੇ ਤੋਂ ਬਿਨਾਂ ਸਾਡਾ ਕੋਈ ਨਹੀਂ, ਮੈਨੂੰ ਪਤਾ ਹੈ ਕਿ ਤੁਸੀਂ ਮੇਰੀ ਦੁੱਖ ਦੇ ਵਿੱਚ ਸਹਾਈ ਹੋਣਾ। ਪਰ ਜਦੋਂ ਥੋੜਾ ਜਿਹਾ ਕਿੱਥੇ ਕੋਈ ਦੂਸਰਾ ਬੰਦਾ ਦੇਖਦੇ ਹਾਂ ਨਾ, ਇਹ ਮੇਰਾ ਕੁਛ ਹੈਲਪ ਕਰ ਸਕਦੇ, ਅਸੀਂ ਸਤਿਗੁਰ ਪਿੱਠ ਦਿਖਾ ਕੇ ਜਾਂਦੇ ਹਾਂ। ਸਤਿਗੁਰ ਕਹਿੰਦੇ ਪਿੱਠ ਨਾ ਦਿਖਾਈ, ਨਹੀਂ ਤਾਂ ਤੇਰਾ ਉਹ ਦੋਸਤੀ ਵਾਲਾ ਰਿਸ਼ਤਾ ਬ੍ਰੇਕ ਹੋ ਜਾਏਗਾ। ਕਹਿੰਦੇ ਸਤਿਗੁਰ ਕੀ ਮਨ 'ਚ ਵਿਸ਼ਵਾਸ ਬਿਠਾ, ਹਰ ਇੱਕੋ ਮੇਰਾ ਦਾਤਾਰ ਹੈ, ਸਿਰ ਦਾਤਿਆਂ ਜਗ ਹੱਥ। ਉਹ ਸਾਰੇ ਜਿਹੜੇ ਦਾਤੇ ਬਣੀ ਫਿਰਦੇ ਨੇ, ਸਾਰਿਆਂ ਦੇ ਸਿਰ ਤੇ ਰੱਖਣ ਵਾਲਾ ਹੱਥ ਵੀ ਇਹੀ ਦਾਤਾ ਜੀ। ਤੇ ਫਿਰ ਮਨ ਚ ਵਿਸ਼ਵਾਸ ਆਏਗੀ, ਜੇ ਉਹ ਦਾਤੇ ਇਸ ਕੋਲੋਂ ਲੈ ਕੇ ਮੈਨੂੰ ਕੁਛ ਇਸ ਦਾਤੇ ਕੋਲ ਲੈ ਕੇ ਦੇ ਰਹੇ ਨੇ, ਤੇ ਮੈਂ ਕੇਅਰ ਆਫ ਕਿਉਂ ਕਰਾਂ, ਫਿਰ ਮੈਂ ਡਾਇਰੈਕਟ ਇਸ ਦੇ ਨਾਲ ਕਿਉਂ ਨਾ ਜੁੜਾਂ। ਦੂਸਰੀ ਅਗਲੀ ਤੁਕ ਚ ਕਮਾਲ, ਜਿਸ ਦੋਸਤ ਦੇ ਉੱਤੇ ਮਾਣ ਕਰੀਏ, ਜਿਸ ਸੱਜਣ ਦੇ ਉੱਤੇ ਮਾਣ ਕਰੀਏ, ਤੇ ਸਤਿਗੁਰ ਕਹਿੰਦੇ ਨੇ ਦੇਖ ਫੋਕਾ ਇਹ ਨਾ ਕਹੀਂ ਹਰ ਇੱਕੋ ਹਰ ਇੱਕ ਸਹਿ ਦੀ ਮੈਂ ਟੇਕ ਹੈ, ਇਵੇਂ ਨਾ ਕਰੀ
ਜੇ ਕਹਿਣੀ ਨਾ ਆਪਣੇ ਮਾਲਕ ਦੇ ਕੋਲ ਗੱਲ ਤੇ ਪੱਲਾ ਪਾ ਕੇ ਖੜੇ ਹੋ ਕੇ ਇੱਕ ਗੱਲ ਕਹੀ ਹੇ ਸਤਿਗੁਰੂ ਜੀ ਹਰ ਇੱਕ ਸਹਿ ਦੀ ਮੈਂ ਟੇਕ ਹੈ ਮੈਂ ਤੇਰੀ ਟੇਕ ਤੇ ਆਇਆ ਇਹ ਗੱਲ ਆਪਣੇ ਹਿਰਦੇ ਚ ਬਿਠਾ ਕੇ ਜੋ ਸਿਰ ਸਭਨਾ ਸਮਰਥ ਤੇਰੇ ਤੋਂ ਉੱਪਰ ਹੋਈ ਹੋਰ ਕੋਈ ਵੀ ਨਹੀਂ ਤੇ ਸਤਿਗੁਰੂ ਨੇ ਜਦੋਂ ਇਹ ਦੇਖਿਆ ਨਾ ਕਿ ਇਹ ਜਗਿਆਸੂ ਮੈਨੂੰ ਮਾਂ ਵੀ ਬਣਾ ਰਿਹਾ ਪਿਓ ਵੀ ਬਣਾ ਰਿਹਾ ਸਭ ਤੋਂ ਵੱਡੀ ਗੱਲ ਇਹ ਆਪਣੇ ਦਿਲ ਤੋਂ ਮੈਨੂੰ ਆਪਣਾ ਦੋਸਤ ਬਣਾ ਰਿਹਾ ਤੇ ਸਤਿਗੁਰ ਨੇ ਕੀ ਕੀਤਾ ਸਤਿਗੁਰ ਕਹਿੰਦੇ ਨੇ ਸਤਿਗੁਰ ਸੰਤ ਮਿਲਾਇਆ ਕਿਸੇ ਗੁਰਮੁਖ ਜਗਿਆਸੂ ਨੂੰ ਮਿਲਾ ਦਿੱਤਾ ਕਿਸ ਤਰ੍ਹਾਂ ਮਾਣ ਕੀਤਾ ਹੀ ਸੀ ਨਾ ਆਪਣੇ ਸਤਿਗੁਰੂ ਤੇ ਸਤਿਗੁਰੂ ਨੇ ਕਿਹਾ ਹੁਣ ਡਾਇਰੈਕਟ ਮੈਨੂੰ ਮਿਲੇਗਾ ਤਾਂ ਇਸ ਚੀਜ਼ ਦੀ ਇੰਪੋਰਟੈਂਸ ਨਹੀਂ ਰਹੇਗੀ ਸਤਿਗੁਰ ਸੰਤ ਮਿਲਾਇਆ ਮਸਤਕ ਧਰ ਕੇ ਹੱਥ ਆਪਣਾ ਹੱਥ ਸਿਰ ਤੇ ਰੱਖਿਆ ਤੇ ਇੱਕ ਕਿਸੇ ਗੁਰਮੁਖ ਨੂੰ ਮਿਲਾ ਦਿੱਤਾ ਤੇ ਗੁਰਮੁਖ ਨੇ ਕੀ ਕੀਤਾ ਐਸਾ ਦ੍ਰਿੜ ਕੀਤਾ ਐਸਾ ਉਹ ਦੋਸਤ ਮਿਲਿਆ ਗੁਰਮੁਖ ਉਸ ਦੇ ਨਾਲ ਐਸੀ ਸਾਂਝ ਪਾਈ ਤੇ ਵੱਡੇ ਸਾਹਿਬ ਨਾਲ ਉਸ ਪਰਮਾਤਮਾ ਦੇ ਨਾਲ ਇਸਦਾ ਲਿੰਕ ਬਣਾਇਆ ਤੇ ਗੁਰੂ ਨੇ ਵੱਡੇ ਸਾਹਿਬ ਨੇ ਪਰਮਾਤਮਾ ਨੇ ਕੀ ਕੀਤਾ ਵੱਡਾ ਸਾਹਿਬ ਗੁਰੂ ਮਿਲਾਇਆ ਉਸ ਮਾਲਕ ਨੇ ਉਸ ਪਰਮ ਪਿਤਾ ਪਰਮਾਤਮਾ ਨੇ ਇਸ ਨੂੰ ਗੁਰੂ ਦੇ ਨਾਲ ਮਿਲਾ ਦਿੱਤਾ ਕਿਹੜੇ ਗੁਰੂ ਦੇ ਨਾਲ ਜਿਨ ਤਾਰਿਆ ਸਗਲ ਜਗਤ ਬਸ ਇੱਕ ਰਿਜ਼ਲਟ ਅਗਲੀ ਤੁਕ ਤੇ ਕਰਦੇ ਕਹਿੰਦੇ ਨੇ ਬਸ ਜਿਸ ਟਾਈਮ ਤੂੰ ਮਨ ਕਰਕੇ ਬਚਨ ਕਰਕੇ ਕਰਮ ਕਰਕੇ ਉਸ ਨੂੰ ਆਪਣਾ ਦੋਸਤ ਬਣਾ ਲਿਆ ਉਸ ਤੇ ਵਿਸ਼ਵਾਸ ਕਰ ਲਿਆ ਸੱਜਣ ਬਣਾ ਲਿਆ ਤੇ ਕਹਿੰਦੇ ਨੇ ਫਿਰ ਮੇਰੀ ਗੱਲ ਸੁਣ ਅੱਜ ਰਿਜ਼ਲਟ ਕੱਢਣਾ ਕੀ ਮੂੰਹ ਨਾਲ ਤਾਂ ਮੈਨੂੰ ਪਤਾ ਤੂੰ ਬੋਲਣਾ ਕੁਛ ਨਹੀਂ ਮੇਰੇ ਕੋਲ ਮੰਗਣਾ ਹੀ ਕੁਛ ਨਹੀਂ ਕਿਉਂ ਦੋਸਤ ਦੇ ਕੰਮ ਆਉਂਦਾ ਹੈ ਕਹਾਵਤ ਕਈ ਵਾਰ ਐਸਾ ਹੁੰਦਾ ਗੁਰੂ ਪਿਆਰਿਓ ਜਦੋਂ ਸੰਸਾਰ ਚ ਵਿਚਰਦੇ ਹਾਂ ਨਾ ਵਿਚਰਦਿਆਂ ਬੜਾ ਵੱਡਾ ਕੁਟੰਬ ਹੈ ਦੋਸਤ ਯਾਰ ਮਿੱਤਰ ਵੀ ਨੇ ਕੋਈ ਬਿਪਤਾ ਆ ਜਾਏ ਪਤਾ ਕੀ ਹੁੰਦਾ ਉਸ ਬਿਪਤਾ ਚ ਸਾਰੇ ਰਿਸ਼ਤੇ ਬਲੱਡ ਰਿਲੇਸ਼ਨ ਸਾਥ ਛੱਡ ਜਾਂਦੇ ਤੇ ਇੱਕ ਐਸਾ ਰਿਸ਼ਤਾ ਸਾਹਮਣੇ ਆਉਂਦਾ ਉਹ ਚੁੱਪ ਕਰਕੇ ਨਾ ਦੇਖਿਆ ਮੇਰਾ ਦੋਸਤ ਅੱਜ ਬਹੁਤ ਬਿਪਤਾ ਵਿੱਚ ਤੇ ਆ ਕੇ ਚੁੱਪ ਕਰਕੇ ਜੋ ਸਾਡੇ ਪੈਸੇ ਥੋੜੀ ਜ਼ਰੂਰਤ ਆਪਣਾ ਲੈ ਕੇ ਨਾ ਚੁੱਪ ਕਰਕੇ ਰੱਖ ਕੇ ਚਲਾ ਜਾਏਗਾ ਕਿ ਵੀ ਇਹ ਜਿਸ ਤਰ੍ਹਾਂ ਜ਼ਰੂਰਤ ਦੇਈ ਨਹੀਂ ਤਾਂ ਕੋਈ ਗੱਲ ਕਿਉਂ ਉਹ ਰਿਸ਼ਤਾ ਦੋਸਤੀ ਦਾ ਐਸਾ ਹੈ ਉਹ ਬੋਲਣ ਦੀ ਵੀ ਜ਼ਰੂਰਤ ਨਹੀਂ ਪੈਂਦਾ ਇੱਕ ਦੋਸਤ ਇਸ ਤਰ੍ਹਾਂ ਚੁੱਪ ਚੁਪੀਤੇ ਜਾ ਕੇ ਉਸਦੀ ਹੈਲਪ ਕਰ ਦਿੰਦਾ ਕਿ ਵੀ ਕਿਸੇ ਨੂੰ ਪਤਾ ਵੀ ਨਾ ਚੱਲੇ ਸਤਿਗੁਰ ਅੱਜ ਉਹੀ ਗੱਲ ਕਹਿੰਦੇ ਨੇ ਕਹਿੰਦੇ ਤੂੰ ਮੈਨੂੰ ਦੋਸਤ ਬਣਾਇਆ ਨਾ ਮੈਂ ਹੁਣ ਇੱਕ ਤੈਨੂੰ ਮੈਂ ਗਰੰਟੀ ਦੇਣਾ ਕਿ ਹੁਣ ਤੈਨੂੰ ਬੋਲਣ ਦੀ ਜ਼ਰੂਰਤ ਨਹੀਂ ਪਏਗੀ ਸਤਿਗੁਰ ਜੀ ਕੀ ਕਰੋਗੇ ਕਹਿੰਦੇ ਨੇ ਮਨ ਕੀਆਂ ਇੱਛਾ ਪੂਰੀਆਂ ਹੁਣ ਤੇਰੇ ਮਨ ਦੇ ਵਿੱਚ ਜਿਤਨੀਆਂ ਇੱਛਾ ਨੇ ਸਾਰੀਆਂ ਦੀਆਂ ਸਾਰੀਆਂ ਅਸੈਪਟਡ ਕਲੀਅਰ ਸਭ ਤੇਰੀਆਂ ਪੂਰੀਆਂ ਇਹ ਪਤਾ ਕਿਉਂ ਹੋ ਰਹੀਆਂ ਨੇ ਪਾਇਆ ਤੁਰ ਸੰਯੋਗ ਇਹ ਸੰਯੋਗਾਂ ਕਰਕੇ ਤੇਰਾ ਤੇ ਮੇਰਾ ਰਿਸ਼ਤਾ ਬਣਿਆ ਹੁਣ ਉਹਨਾਂ ਸੰਯੋਗਾਂ ਕਰਕੇ ਤੇਰੀਆਂ ਸਾਰੀਆਂ ਮਨ ਦੇ ਵਿੱਚ ਜੋ ਵੀ ਤੇਰੀਆਂ ਇੱਛਾ ਆਈਆਂ ਨੇ ਨਾ ਉਹ ਪੂਰੀਆਂ ਔਰ ਇੱਕ ਗਰੰਟੀ ਸਤਿਗੁਰ ਜੀ ਹੋਰ ਦੇ ਕੇ ਜਾਂਦੇ ਨੇ ਕਹਿੰਦੇ ਨੇ ਹੁਣ ਅੱਗੇ ਤੋਂ ਜੇ ਤੂੰ ਇਹ ਰਿਸ਼ਤਾ ਮੇਰਾ ਟਿਲ ਦਾ ਐਂਡ ਆਫ ਯੋਰ ਲਾਈਫ ਤੂੰ ਬਣਾ ਕੇ ਰੱਖੇਗਾ ਤੇ ਤੈਨੂੰ ਮੂੰਹ ਤੋਂ ਕਹਿਣ ਦੀ ਜ਼ਰੂਰਤ ਨਹੀਂ ਪਏਗੀ ਤੇਰੇ ਦਿਲ ਦੇ ਵਿੱਚ ਆਉਣ ਤੋਂ ਪਹਿਲਾਂ ਉਹ ਸਾਰੀਆਂ ਦੀਆਂ ਸਾਰੀਆਂ ਤੇਰੀਆਂ ਸਾਰੀਆਂ ਇੱਛਾ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਸਤਿਗੁਰ ਰਹਿਮਤ ਕਰਨ ਇਹ ਅਮਰ ਉਪਦੇਸ਼ ਸਾਡੇ ਹਿਰਦਿਆਂ ਚ ਵਸ ਜਾਣ ਗੁਰੂ ਪਿਆਰਿਓ
ਇਹ ਜਿਤਨੇ ਤਿੰਨ ਚਾਰ ਕੀਰਤਨ ਹੋਏ ਨੇ ਇਸ ਸਬਜੈਕਟ ਪ੍ਰਕਰਣ ਦੇ ਉੱਤੇ, ਅਸੀਂ ਸਵੇਰੇ ਮੈਂ ਜਦੋਂ ਆਇਆ ਮੈਂ ਥੋੜ੍ਹਾ ਜਿਹਾ ਅੰਦਰ ਬੈਠਾ ਸੀ ਤੇ ਇੱਕ ਵਿਚਾਰ ਆ ਰਹੀ ਸੀ, ਹੇ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਕਿੱਥੇ ਤੇਰਾ ਇਹ ਸਰੀਰ ਇਹ ਨਾਲੀ ਦਾ ਕੀੜਾ ਤੇਰਾ ਉਪਕਾਰ ਕਰੇਗਾ ਗੁਰੂ ਪਿਆਰਿਓ। ਜਦੋਂ ਵੀ ਭੈਣ ਜੀ ਕੋਈ ਕੀਰਤਨ ਵਾਸਤੇ ਕਹਿੰਦੇ ਨੇ ਸਤਿਗੁਰੂ ਪਹਿਲਾਂ ਸਬਜੈਕਟ ਦੇ ਕੇ ਨਾਲ ਭੇਜਦੇ ਨੇ ਅਗਲੀ ਵਾਰ ਇਹ ਕੀਰਤਨ ਸੁਣ, ਮੈਨੂੰ ਇੰਜ ਲੱਗਦਾ ਕਿ ਇਹ ਰਿਲੇਸ਼ਨ ਜਿਹੜਾ ਹੈ ਨਾ ਉਸ ਮਾਲਕ ਦੇ ਨਾਲ, ਉਹ ਆਉਣ ਵਾਲੇ ਸਮੇਂ ਚ ਅੱਜ ਤੁਹਾਡੇ ਦਿਲ ਦੇ ਵਿੱਚ ਕੋਈ ਚੀਜ਼ ਆਈ ਨਹੀਂ ਹੈ ਪਰ ਮਹੀਨੇ ਬਾਅਦ ਆਣੀ ਹੈ ਨਾ, ਤੇ ਸਤਿਗੁਰੂ ਪਹਿਲੇ ਹੀ ਬੁੱਝ ਲੈਂਦੇ ਨੇ ਇਹ ਇੱਕ ਮਹੀਨੇ ਤੋਂ ਬਾਅਦ ਇਹਨਾਂ ਦੇ ਇਹ ਇਹ ਕੁਐਸਚਨ ਹੋਣੇ ਨੇ ਤੇ ਸਤਿਗੁਰੂ ਉਸਦੇ ਪਹਿਲਾਂ ਹੀ ਉਸਦਾ ਹੱਲ ਕੱਢਣਾ ਚਾਹੁੰਦੇ। ਬਸ ਉਹ ਰਿਲੇਸ਼ਨ ਆਪਣਾ ਬਣਾਈਏ, ਉਹ ਰਿਲੇਸ਼ਨ ਦੀ ਬਦੌਲਤ ਸਤਿਗੁਰੂ ਹਮੇਸ਼ਾ ਸਾਡੇ ਅੰਗ ਸੰਗ ਤੇ ਸਾਨੂੰ ਆਪਣੇ ਨਾਲ ਨਿਵਾਜਣਗੇ। ਇਤਨੀ ਸੇਵਾ ਪ੍ਰਵਾਨ ਕਰਨੀ, ਕੀਰਤਨ ਕਰਦਿਆਂ ਆਪ ਜੀ ਦੇ ਨਚੀਜ ਬੱਚਿਆਂ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਆਪਣੇ ਅਣਜਾਣ ਬੱਚੇ ਜਾਣ ਕੇ ਖਿਮਾ ਬਖਸ਼ਿਸ਼ ਕਰਨੀ। ਆਓ ਕੀਰਤਨ ਦੀ ਸਮਾਪਤੀ ਸਭ ਰਲ ਮਿਲ ਕੇ ਸ੍ਰੀ ਅਨੰਦ ਸਾਹਿਬ ਜੀ ਦਾ